बिस्मिल्लाहिर्रहमानिर्रहीम अस्सलामुअलैकुम नाज़रीन, तुसी वेख रहे हो बिशारत अली टीवी और मैं तुहाडा मेज़बान बिशारत अली। नाज़रीन तुसी वेख रहे हो बिशारत अली टीवी ते अज माशाल्लाह एक बड़ा ही खूबसूरत हीरा लैके आए। कट्टी पिछे माशाल्लाह जी, पिछे कट्टी है, सामने तुहाडे खड़ी, परसों सूई है मज और तीसरा सूआ सूई है। माशाल्लाह लेवा शेवा सोहना, पंडा का घरेलू जानवर है जी, घर दे विच इह जानवर खड़ा है। कद जिहड़ा बंदे दे सिर जिन्ना मज कोल मौजूद है, उवें ही थण माशाल्लाह पूरा सोहना ते पूरी मुठ मुठ दा मज लैके फिरदी है। पुन्नी कोली बिल्कुल कोई नहीं, बदीन नीली बदीन जी क्रास मज है। लुकमाने दे अगू थोड़ा खड़ोवी ना, मेरे तो काली शाह है जी, काली काट एक सर्दी ने जिहड़ा ना वह जानवरों के पल्ले कख नहीं छड्या होया। बाकी कद जिहड़ा बंदे जिन्ना कद इस मज कोल मौजूद है, मारती तो नहीं, थोड़ा पिछे नहीं होने देंगे। हाँ माशाल्लाह जी, जानवर की जी लांब है वह बड़ी ढेर है, कद जिहड़ा वह बड़ा ढेर है, बखी बिल्कुल छोटी है। कद काठ बेलां एडिया एडिया मझां आम नहीं लभदियां जी, तो ना ही होंदियां ने जिड्डा इस मझ कोल कद ते जिन्नी ये मझ लम्मी है। पिछे भी माशाल्लाह इहदे कोल कट्टी है। दुद्ध हुण हाज़र टाइम लुकमान किन्ना क दिंदी पई? हाज़र टाइम जी हुण इहदे कोल बौला ही है, बौला 10 किलो इहदे कोल मौजूद है जी। सूई नूं अज फिर तीसरा क दिन है, तो होना भी यही है, ਭਾਵੇਂ ਇਸ ਇਹੋ ਜਿਹੇ ਮੌਸਮ 'ਚ ਤਾਂ ਜਿੱਡੀ ਵੀ ਵੱਡੀ ਮੱਝ ਹੋਵੇ ਉਹ ਵੀ ਜਿਹੜਾ ਨਾ ਇਹ ਉਹ 8-10 ਤੇ ਆ ਜਾਂਦੀ। ਸਰਦੀ ਨੇ ਜਿਹੜਾ ਉਹ ਜਾਨਵਰਾਂ ਦੀ ਇੱਕ ਵਾਰੀ ਤਾਂ ਪੀੜਾਂ ਚੁੱਗ ਲਈਆਂ ਨੇ ਜਾਨਵਰਾਂ ਦੀਆਂ, ਕੀ ਬੰਦਿਆਂ ਦੀਆਂ ਵੀ ਚੁੱਗ ਲਈਆਂ ਨੇ। ਬਾਕੀ ਜੀ ਜਾਨਵਰ ਜਿਹੜਾ ਤੁਹਾਡੇ ਸਾਹਮਣੇ ਮੌਜੂਦ ਹੈ, ਬਾਕੀ ਦੁੱਧ ਅੱਲਾ ਦੇ ਹੁਕਮ ਦੇ ਨਾਲ ਇਹਨੇ ਹੋਰ ਵੀ ਵਧਣਾ। ਲੁਕਮਾਨ ਕੀ ਹਾਲ ਹੈ, ਸੂਈ ਨੂੰ ਕਿੰਨੇ ਦਿਨ ਹੋ ਗਿਆ ਪਹਿਲਾਂ? ਸ਼ੁਕਰ ਅੱਲਾ ਜੀ, ਪਰਸੋਂ ਸੂਈ ਜੀ ਸੁਬਾ। ਪਰਸੋਂ ਸੂਈ ਹੈ ਸੁਬਾ। ਅੱਛਾ ਹੁਣ ਚੁਆਈ ਛੁਆਈ ਦੀ ਕਿਵੇਂ? ਚੁਆਈ ਛੁਆਈ ਦੀ ਸਾਫ਼ ਹੈ ਜੀ, ਸਾਫ਼ ਤੇ ਐਂਡ ਕਲੀਅਰ। ਹਾਂਜੀ ਕਲੀਅਰ, ਛੱਟਾ ਫੁਹਾਰਾ ਕੋਈ ਨਹੀਂ ਗਾ, ਵਾਧਾ ਘਾਟਾ ਕੋਈ ਨਹੀਂ। ਅੱਛਾ ਬਸ ਮਾਂ ਇੱਕ ਹੋਵੇਗਾ। ਹਾਂ ਹਾਂਜੀ ਠੀਕ ਹੈ। ਪਿੱਛੇ ਦੇ ਕੱਟੀ ਤੇ ਸੁਬਾ ਕਿੰਨਵਾ ਸੂਈ ਹੈ? ਸੁਬਾ ਤੀਸਰਾ ਸੂਈ। ਤੀਸਰਾ ਸੁਬਾ ਸੂਈ, ਹਾਂਜੀ ਠੀਕ ਹੈ। ਹੁਣ ਬੋਲਾ ਕਿੰਨਾ ਦੱਸੇ ਸੀਗੇ? ਹੁਣ ਤਾਂ ਇਸ ਟਾਈਮ 10 ਕਿਲੋ ਦੁੱਧ ਹੈ ਦੋਨਾਂ ਟਾਈਮਾਂ ਦਾ। ਦੋਵਾਂ ਟਾਈਮਾਂ ਦਾ ਬੋਲਾ ਚੋਇਆ ਸੀ 7 ਕਿਲੋ ਨਾਰਾ। ਠੀਕ ਹੈ, ਦੋਵਾਂ ਟਾਈਮਾਂ ਦਾ ਹੁਣ ਜੀ 10 ਕਿਲੋ ਦੁੱਧ ਹੈਗਾ। ਹਾਂਜੀ ਠੀਕ। ਅੱਛਾ ਇਹਦਾ ਲੁਕਮਾਨ ਮੁਹੱਬਤ ਜੀ ਵਾਲਾ ਜਿਹੜਾ ਮੁੱਲ ਛੋਲੇ ਉਹ ਕੀ? ਇਹਦਾ ਮੁੱਲ ਹੈਗਾ 5.5 ਲੱਖ। 5.5 ਲੱਖ? ਹਾਂਜੀ। ਇਹ 5.5 ਦੇ ਵਿੱਚ ਪਿਆਰ ਮੁਹੱਬਤ ਹੈ? ਕੋਈ 10-20 ਭੈਣ ਭਰਾਵਾਂ ਨਾਲ ਕਰ ਲਾਂਗੇ। ਅੱਛਾ ਮੁਹੱਬਤ ਜਿਹੜੀ ਉਹ ਹੋ ਜਾਏਗੀ। ਹਾਂਜੀ ਠੀਕ ਹੈ। ਬਾਕੀ ਆਪਣੇ ਕਰਦੀ ਹੈ? ਹਾਂਜੀ ਕਰਦੀ ਕਰਦੀ ਹੈ। 5.5 ਲੱਖ ਰੁਪਈਆ ਭਾਈ ਲੁਕਮਾਨ ਨੇ ਮੁੱਲ ਕੀਤਾ ਘਰ ਦਾ ਉਹਨਾਂ ਦਾ ਜਾਨਵਰ ਹੈ ਜੀ, ਤੀਸਰਾ ਸੂਆ ਸੂਈ ਹੈ ਜਨਮਨ ਜਿਹਨੂੰ ਤੀਸਰਾ ਕਹਿੰਦੇ ਨੇ। ਪਿੱਛੇ ਕੱਟੀ ਹੈ, ਪਰਸੋਂ ਦੀ ਸੂਈ ਹੈ, 10 ਕਿਲੋ ਦੁੱਧ ਦੇ, ਥਣ ਪੂਰੀ ਮੁੱਠ ਮੁੱਠ ਦਾ। ਬਾਕੀ ਕੱਦ ਕਾਠ ਦੇ ਤਾਂ ਕਹਿਣਾ ਹੀ ਕਿਹਾ, ਐਡਾ ਐਡਾ ਕੱਦ ਨਹੀਂ ਜੀ ਆਮ ਮੱਝਾਂ ਦਾ ਲੱਭਦਾ। ਹਵਾਨਾ ਵੀ ਮਾਸ਼ਾਅੱਲਾ ਥੱਬਿਆਂ ਦਾ ਪੂਰਾ ਸੋਹਣਾ ਹਵਾਨਾ, ਧੁੰਨੀ ਕੋਲ ਬਿਲਕੁਲ ਕੋਈ ਨਹੀਂ। ਨੀਲੀ ਅਤੇ ਬਦੀਨ ਜਿਹੜੀ ਹੈ ਉਹ ਹੈ ਮੱਝ ਦੇ ਵਿੱਚ ਕਰਾਸ ਹੈ ਜੀ, ਨੀਲੀ ਬਦੀਨ। ਬਾਕੀ ਹਰ ਚੀਜ਼ ਦੀ ਚੁਆਈ ਛੁਆਈ ਦੀ ਗਰੰਟੀ ਦੇ ਰਹੇ ਨੇ। ਇਨਸ਼ਾਅੱਲਾ ਮਜ਼ੀਦ ਅੱਗੇ ਦੁੱਧ ਮੱਝ ਨੇ ਕਰਨਾ। ਬਾਕੀ ਫਿਰ ਇੱਕ ਅੱਛੀ ਵੀਡੀਓ ਨਾਲ ਹਾਜ਼ਰ ਹੋਵਾਂਗੇ। ਅੱਲਾ ਹਾਫਿਜ਼। ਪਾਕਿਸਤਾਨ ਜ਼ਿੰਦਾਬਾਦ।